पैलाडिन एक इहो जी कंपनी है जिहड़ी पूरे ओवरऑल कैनेडा दे विच कम कर रही है। एंड जेकर तुसीं भी इस दे मैंबर बनना चाहुंदे जे एंड तुहाडे कोल वैलिड सिक्योरिटी कार्ड लाइसेंस भी आ ते तुसीं अज ही अप्लाई करो। बट उस दे लई इस वीडियो नूं एंड तक जरूर देखियो बिकॉज़ इस वीडियो दे विच मैं एक एक स्टैप तुहानूं दसांगी किवें तुसीं उस नूं फिल करना एक एक ब्लैंक नूं एंड किवें तुसीं अपने जॉब दे चांसिस इनक्रीज करने आ। सो इहदे विच 99% चांसिस आ कि तुहानूं जॉब दा इंटरव्यू कॉल जरूर आऊगा। सो स्टार्ट करदे आ वीडियो आफ्टर दिस इंट्रो। सो सब तो पहला आप पैलाडिन की वैबसाइट की सर्च करा www.paladinsecurity.com। फिर इस तो अगे असी करियर से जावे दैन अपलाई नाओ। उस तो अगे तुम जो तुम अपलाई करना वा तो अकाउंट क्रिएट करने की जरूरत है तो यह बहुत ही आसान जहा स्टैप है जोड़ा कि तुम ईजीली कर सकते हैं। तुम किसी भी गाइडेंस की लड़ नहीं हैगी इस वास्ते। सो इस तो अगे आप जॉब लोकेशन की सर्च करा इन सर्च इंजन पर। सो तुम इतने की करना वा अपने लागे कोई भी जो भी मेन सिटी आ उसका नाम भर के तुम इन सर्च करना जिदा कि मैं टोरोंटो लिख रही हूँ जी मेरे लागे मेन सिटी आ। ये की होगा तो लागे के जिन्या भी बिग सि ये लगती सिटीज़ आ सारिया तुम शो हो जाएगियाँ। फॉर एग्जाम्पल तुम इतने वैनकूवर पर रह सकते हैं जो तुम ब्रिटिश कोलंबिया रह रहे हैं तो इस सारिया के सारिया सिटीज शो हो जाएगियाँ। एज मैं तुम हमें दिखावगी। सो इतने तुम देख सकते हैं टोरोंटो के लागे जिन्या भी सिटीज़ आ ओशवा न्यू मार्केट नॉर्थयॉर्क डाउनटाउन स्कारब्रो ब्रैंटफोर्ड जिन्या भी सिटीज़ आ सारिया की सारिया मैं इतने शो हो रही वा। सो जस्ट एक मेन सिटी का अपने लागे की सर्च कर लो। समटाइम नहीं लगती अपन कोई जॉब किमें सर्च करनी सो मैं दस रही हूँ। सो इनका फिल्टर आ इतने तुम अपने पार्ट टाइम फुल टाइम कोई भी जॉब सर्च कर सकते हो। हम मैं पार्ट टाइम पर क्लिक किया हूँ तुम देख सकते हैं कि सारी के सारिया पार्ट टाइम शो हो रही वा। पर कई जॉब यहोजी होंगे जितने फुल टाइम तो पार्ट टाइम दोवें अवेलेबल होंगे। सो इस करके ये दोवें इकट्ठिया दिखा रहे अपन। हम इस तो अगे आप जॉब अप्लाई करा। सो सिटी ऑफ मार्कम सिक्योरिटी गार्ड कैजुअल मैं इतने अप्लाई करके तुम दिखावगी शो करा। सो सब तो पहले तुम्हें जाना डिस्क्रिप्शन पेज पर अप्लाई हिट करन तो पहला ताकि तुम्हें पता लग जाए कि उन्होंने की रिक्वायरमेंट है तुम उन्होंने अकॉर्डिंग टू अपनी रिक्वायरमेंट मीट करने की कोशिश कर सको। सो ये सारी जॉब डिटेल तुम इतने मिल जूगी। सिटी ऑफ मार्कम कैजुअल स्टेटस कैजुअल ही होगा उन्होंने को आवर्स काफ़ी है वेरियस शिफ्ट मीनस तो 15.40 इन्हों का पे रेट होगा। पैलाडिन का मैं तुम दसूँगी कि इन्हों का पे रेट मतलब हमेशा 15-40 ही नहीं होंगे ये अगे पिछे हों रहा बट मैक्सीम इन्हों का 20-22 चल जाता वा तो मिनीम 15-17 हमेशा रहता वा। सो डोंट वरी तुम अदर साइड पर जाओगे उत्थे पे रेट तुम दिखेगा इन्हों का। दिस इज़ गुड पेइंग कंपनी। सो दीज ऑल द ड्यूटीज़ एंड रिसपोंसीबिलिटीज़ है जिहड़ा तुहानूं एक बार गो थ्रू करना जरूरी है क्योंकि अगे कोई भी इस रिलेटिड क्वेश्चन हो सकता वा। सो तुसीं उह मिस ना करो दैट्स वाई तुसीं इस दे विचों एक बार गो थ्रू जरूर हो लेना। फिर इतने ये तुहानूं इस सारियां तुहाडियां जॉब ड्यूटीज़ होणगियां जो भी तुसीं करना हो सकता वा। सो आई सजेस्ट कि इहनूं रीड करो। हुण इस तो अगे जे रिक्वायरमेंट की गल करिए तो फिर तुहाडे मेन रिक्वायरमेंट तुहाडा सिक्योरिटी लाइसेंस ते तुहाडा फर्स्ट एड CPR सर्टिफिकेशन ही हुंदा वा। इस तो अलावा जे इत्थे तुहाडे को उह कह रहे मस्ट होना चाहिए यूज ऑफ फोर्स सर्टिफिकेशन ठीक है उहनूं तुसीं बाहरों भी बनवा सकते हैं तो वैसे पैलाडिन भी समटाइम ऑफर कर दिंदी है। इस तो अगे उहनां दी जिहड़ियां मेन रिक्वायरमेंट्स आ उह हैगियां वा CPR एंड ऑलसो वैलिड सिक्योरिटी लाइसेंस प्लस मिनीम 1 year सिक्योरिटी गार्ड एक्सपीरियंस। सो इतने मैं तुम दसूँगी कि जोड़ा मिनीम 1 year सिक्योरिटी एक्सपीरियंस आदि जे ते को नहीं भी हैगा स्टिल तुम एलिजिबल आ अपनी जॉब में अप्लाई कर क्योंकि समटाइम कुछ इन्हों को कैंडीडेट नहीं होंगे जिन्हों को एक्सपीरियंस हो। सो जे उन्होंने को कैंडीडेट ना हो स्टिल एलिजिबल हो सकते तो रिज्यूमे पिकडअप हो सकता वा। सो नो वरीज जस्ट अप्लाई करो।
ਬਟ ਮੇਕ ਸ਼ੋਰ ਤੁਹਾਡੇ ਕੋਲ ਫਸਟ ਏਡ ਐਂਡ ਸਿਕਿਉਰਿਟੀ ਲਾਇਸੈਂਸ ਜ਼ਰੂਰ ਹੋਵੇ। ਸੋ ਇਸ ਤੋਂ ਅੱਗੇ ਜੋ ਵੀ ਡਿਟੇਲ ਹੈ ਤੁਹਾਨੂੰ ਸਾਹਮਣੇ ਦੇਖ ਰਹੀ ਹਾਂ ਵਾਂ, ਅਤੇ ਹੁਣ ਆਪਾਂ ਅਪਲਾਈ ਨਾਓ 'ਤੇ ਜਾਵਾਂਗੇ। ਅਪਲਾਈ ਕਰਦੇ ਹਾਂ, ਦੇਖਦੇ ਹਾਂ ਨਾਓ ਕੀ ਆ। ਹਾਂਜੀ, ਤੁਸੀਂ ਆਪਣਾ ਲੌਗਇਨ ਕਰ ਲੈਣਾ ਵਾ ਪਾਸਵਰਡ ਅਤੇ ਆਈਡੀ ਦੇ ਨਾਲ ਜੋ ਤੁਸੀਂ ਅਕਾਊਂਟ ਕ੍ਰੀਏਟ ਕਰਦੇ ਹਾਂ, ਅਤੇ ਹੁਣ ਤੁਹਾਨੂੰ ਅਪਲੋਡ ਰਿਜ਼ਿਊਮੇ ਕਰਨ ਦਾ ਆਪਸ਼ਨ ਦੇਣਗੇ, ਤੁਸੀਂ ਇੱਥੇ ਰਿਜ਼ਿਊਮੇ ਅਪਲੋਡ ਕਰਨਾ ਵਾ ਜਿਹੜਾ ਵੀ ਤੁਹਾਡੇ ਕੋਲ ਰਿਜ਼ਿਊਮੇ ਆ। ਸੋ ਰਿਜ਼ਿਊਮੇ ਅਪਲੋਡ ਕਰਨ ਤੋਂ ਬਾਅਦ 'ਚ ਤੁਸੀਂ ਆਪਣਾ ਇਹ ਪੁੱਛ ਰਿਹਾ ਕਿ ਤੁਸੀਂ ਕਿਵੇਂ ਸੁਣਿਆ ਸਾਡੀ ਪੁਜੀਸ਼ਨ ਬਾਰੇ। ਸੋ ਮੇਰੇ ਲਈ ਕੰਫਰਟੇਬਲ ਇਹ ਹੋਈ ਆ ਕਿ ਮੈਂ ਪਲਾਡੀਨ ਦੀ ਵੈਬਸਾਈਟ ਰੈਫਰ ਕਰੂੰਗੀ ਕਿ ਮੈਨੂੰ ਉੱਥੋਂ ਪਤਾ ਲੱਗਾ। ਇਸ ਤੋਂ ਅੱਗੇ ਤੁਹਾਡੇ ਕੋਲ ਈਮੇਲ ਨੋਟੀਫਿਕੇਸ਼ਨ ਮੰਗ ਰਿਹਾ, ਸੋ ਯੈਸ ਨੋ ਪ੍ਰੋਬਲਮ, ਜਿੰਨੀ ਮਰਜ਼ੀ ਨੋਟੀਫਿਕੇਸ਼ਨ ਦੇ ਦਿਉ ਬਟ ਜੋਬ ਦੇ ਦਿਉ। ਸੋ ਇਸ ਤੋਂ ਅੱਗੇ ਤੁਹਾਡੀ ਕੋਂਟੈਕਟ ਇਨਫੋਰਮੇਸ਼ਨ, ਪਲੀਜ਼ ਬਹੁਤ ਕੇਅਰਫੁਲ ਰਹੋ ਤੁਹਾਡੀ ਕੋਂਟੈਕਟ ਇਨਫੋਰਮੇਸ਼ਨ ਦੇ ਲਈ, ਬਿਕੋਜ਼ ਜੇ ਇਹ ਗਲਤ ਹੋਈ ਤੁਹਾਨੂੰ ਕਦੀ ਵੀ ਕੋਂਟੈਕਟ ਨਹੀਂ ਉਹਨਾਂ ਕਰ ਸਕਣਾ। ਸੋ ਪਲੀਜ਼ ਬੀ ਵੈਰੀ ਕੇਅਰਫੁਲ, ਡਬਲ ਟ੍ਰਿਪਲ ਚੈੱਕ ਕਰ ਲਿਓ। ਇਸ ਤੋਂ ਅੱਗੇ ਤੁਸੀਂ ਆਪਣਾ ਐਕਸਪੀਰੀਅੰਸ ਚੈੱਕ ਕਰਨਾ, ਇਹ ਸਾਰਾ ਆਟੋਫਿਲ ਹੈਂਡਲ ਦੇ ਦੁਆਰਾ ਭਰਿਆ ਗਿਆ ਵਾ। ਸੋ ਸਮਟਾਈਮ ਉਹ ਥੋੜ੍ਹੀ ਬਹੁਤ ਮਿਸਟੇਕ ਵੀ ਕਰਦਾ, ਮਤਲਬ ਪ੍ਰੋਪਰ ਫਿਲ ਨਹੀਂ ਕਰਦਾ। ਹੁਣ ਤੁਸੀਂ ਇੱਕ ਇੱਕ ਪਾਰਟ ਇਹਦਾ ਚੈੱਕ ਕਰ ਲੈਣਾ ਵਾ। ਕੰਪਨੀ ਪੁੱਛ ਰਿਹਾ ਮੇਰੀ ਸੀਗੀ ਪੈਰਾਗਨ ਸਿਕਿਉਰਿਟੀ, ਅਤੇ ਟਾਈਟਲ ਕੀ ਸੀਗਾ, ਸਟਾਰਟ ਡੇਟ ਐਂਡ, ਜੇ ਤੁਸੀਂ ਕਰੰਟਲੀ ਵਰਕਿੰਗ ਕਰ ਜੇ ਫਿਰ ਤੁਸੀਂ ਕਰੰਟ 'ਤੇ ਕਲਿੱਕ ਕਰ ਦੇਣਾ ਵਾ। ਸੋ ਸਿੰਪਲ। ਸੋ ਇਸ ਤੋਂ ਅੱਗੇ ਕੈਨੇਡਾ ਸਾਰੀ ਸਿਟੀਜ਼ ਅੱਗੇ ਤੁਹਾਨੂੰ ਪੁੱਛ ਰਿਹਾ ਪਾਰਟ ਟਾਈਮ ਔਰ ਫੁੱਲ ਟਾਈਮ, ਸੋ ਜੋਬ ਡਿਸਕ੍ਰਿਪਸ਼ਨ ਜ਼ਰੂਰ ਚੈੱਕ ਕਰ ਲਓ। ਇਹ ਮੈਚ ਹੋਣੀ ਚਾਹੀਦੀ ਤੁਹਾਡੀ ਰੈਜ਼ਿਊਮੇ ਦੇ ਨਾਲ, ਸੋ ਮੇਕ ਸ਼ੋਰ। ਅੱਗੇ ਮੇਰੀ ਪੇਰੈਂਟ ਪੁੱਛ ਰਿਹਾ ਕੀ ਸੀਗਾ। ਸੋ ਇੱਥੇ ਜਦੋਂ ਤੁਸੀਂ ਰੀਜ਼ਨ ਦੱਸਦੇ ਜੇ ਕਿ ਤੁਸੀਂ ਕਿਉਂ ਪਿਛਲੀ ਜੋਬ ਛੱਡੀ, ਮੇਕ ਸ਼ੋਰ ਕਿ ਤੁਸੀਂ ਇੱਥੇ ਕੋਈ ਵੀ ਨੈਗੇਟਿਵ ਰੀਜ਼ਨ ਨਾ ਦਿਓ, ਕਿਉਂਕਿ ਤੁਹਾਡੀ ਪ੍ਰੋਫਾਈਲ ਨੂੰ ਇੰਪੈਕਟ ਕਰੂਗਾ ਜੇ ਤੁਸੀਂ ਕਿਸੇ ਇੰਪਲੋਇਰ ਵੱਲੋਂ ਟਰਮੀਨੇਟ ਹੋਏ ਜੇ, ਜਾਂ ਕੋਈ ਇਹੋ ਜਿਹਾ ਰੀਜ਼ਨ ਜਿਹੜਾ ਇਹਨਾਂ ਨੂੰ ਲੱਗਦਾ ਵਾ ਕਿ ਤੁਹਾਡਾ ਕਰੈਕਟਰ ਦੱਸ ਰਿਹਾ ਹੋਵੇ। ਸੋ ਟਰਾਈ ਕਰੋ ਕਿ ਉਹ ਤੁਸੀਂ ਨਾ ਹੀ ਦੱਸੋ। ਵੈਸੇ ਤਾਂ ਸੱਚ ਬੋਲਣਾ ਜ਼ਰੂਰੀ ਆ, ਬਟ ਜੇ ਤੁਸੀਂ ਜੋਬ ਲੈਣੀ ਹੈ ਤਾਂ ਫਿਰ ਤੁਹਾਨੂੰ ਜਾਂ ਤਾਂ ਤੁਸੀਂ ਉਸ ਕੰਪਨੀ ਨੂੰ ਮੈਂਸ਼ਨ ਹੀ ਨਾ ਕਰੋ ਜਿਸ ਤੁਹਾਨੂੰ ਟਰਮੀਨੇਟ ਕੀਤਾ ਗਿਆ, ਜਾਂ ਇਹੋ ਜਿਹਾ ਜੇ ਬਾਈ ਚਾਂਸ ਕੇਸ ਕੋਈ ਇਹੋ ਜਿਹਾ ਹੈਗਾ, ਅਦਰਵਾਈਜ਼ ਹੋਪਸ ਹੋ ਕਿਸੇ ਦਾ ਇਹੋ ਜਿਹਾ ਕੇਸ ਨਾ ਹੋਵੇ। ਸੋ ਜਿੱਦਾਂ ਮੈਂ ਇੱਥੇ ਆਪਣਾ ਰੀਜ਼ਨ ਦੇ ਰਹੀ ਹਾਂ, ਆਈ ਹੈਡ ਟੂ ਕੰਟੀਨਿਊ ਮਾਈ ਸਟੱਡੀਜ਼ ਐਂਡ ਆਈ ਡਿਡ ਨੋਟ ਹੈਡ ਇਨਫ ਟਾਈਮ ਫੋਰ ਜੋਬ। ਸੋ ਮੈਂ ਕੋਸ਼ਿਸ਼ ਕਰ ਰਹੀ ਹਾਂ ਕਿ ਮੈਂ ਕੋਈ ਵੀ ਨੈਗੇਟਿਵ ਰੀਜ਼ਨ ਨਾ ਦੇਵਾਂ। ਸੋ ਮੈਂ ਇੱਥੇ ਟੋਨਕਾਰ ਸਿਕਿਉਰਿਟੀ ਦਾ ਐਕਸਪੀਰੀਅੰਸ ਦੇ ਰਹੀ ਹਾਂ, ਸੋ ਉਹਨੂੰ ਆਪਾਂ ਇਸ ਤਰੀਕੇ ਨਾਲ ਫਿਲ ਕਰ ਸਕਦੇ ਹਾਂ। ਹੁਣ ਇਹ ਆਟੋਫਿਲ ਹੈਂਡਲ ਸਮਟਾਈਮ ਗਲਿਚ ਕਰ ਜਾਂਦਾ, ਸੋ ਇੱਕ ਇੱਕ ਪਾਰਟ ਦਾ ਜ਼ਰੂਰ ਚੈੱਕ ਕਰ ਲਓ। ਇਸ ਤੋਂ ਅੱਗੇ ਪ੍ਰੋਵਿੰਸ ਅੰਟਾਰੀਓ ਸੀ ਜੋ ਮੇਰੀ, ਜੋਬ ਟਾਈਪ ਕੀ ਸੀ, ਮੇਰੀ ਪਾਰਟ ਟਾਈਮ ਸੀਗੀ। ਦੈਨ ਅਗੇਨ ਚੈੱਕ ਜੋਬ ਡਿਸਕ੍ਰਿਪਸ਼ਨ ਸੇਮ ਹੋਵੇ ਜੋ ਤੁਸੀਂ ਰੈਜ਼ਿਊਮੇ 'ਤੇ ਦਿੱਤੇ ਹੋਈ ਆ, ਅਤੇ ਪੇਰੈਂਟ ਤੁਹਾਡਾ ਕੀ ਸੀਗਾ। ਹੁਣ ਇੱਥੇ ਫਿਰ ਮੈਂ ਰੀਜ਼ਨ ਦੇਣ ਜਾ ਰਹੀ ਹਾਂ ਜੋ ਕਿ ਨੈਗੇਟਿਵ ਨਹੀਂ ਗਾ। ਵੈਸੇ ਐਕਚੁਲੀ ਮੈਨੂੰ ਯਾਦ ਨਹੀਂ ਆ ਕਿ ਰੀਜ਼ਨ ਸੀਗਾ, ਕਿਉਂਕਿ ਕਾਫੀ ਟਾਈਮ ਪਹਿਲਾਂ ਦੀ ਗੱਲ ਆ, ਬਟ ਸਟਿਲ ਆਮ ਸ਼ੋਇੰਗ ਯੂ ਗਾਈਸ। ਸੋ ਆਈ ਸੈਡ ਮਾਈ ਜੋਬ ਸਾਈਟ ਵਾਸ ਟੂ ਫਾਰ ਫਰੋਮ ਮਾਈ ਅਕੋਮੋਡੇਸ਼ਨ ਐਂਡ ਇਟ ਵਾਸ ਹਾਰਡ ਟੂ ਮੈਨੇਜ ਵੀਆ ਪਬਲਿਕ ਟਰਾਂਸਪੋਰਟੇਸ਼ਨ। ਸੋ ਵੈਸੇ ਮੈਨੂੰ ਟਰਮੀਨੇਟ ਨਹੀਂ ਕੀਤਾ ਗਿਆ, ਬਟ ਸਟਿਲ ਮੈਂ ਕੋਸ਼ਿਸ਼ ਕਰ ਰਹੀ ਹਾਂ ਕਿ ਮੇਰੇ ਰੀਜ਼ਨ ਫੇਅਰ ਰੀਜ਼ਨੇਬਲ ਹੋਣ ਤਾਂ ਕਿ ਉਹਨਾਂ 'ਤੇ ਕੋਈ ਕੁਐਸਚਨ ਨਾ ਕਰ ਸਕਣ। ਹੁਣ ਲਾਸਟ ਐਕਸਪੀਰੀਅੰਸ ਜੋ ਮੈਂ ਕਲੱਬ ਦਾ ਦਿੱਤਾ ਹੋਇਆ ਸੀਗਾ, ਇੱਥੇ ਗਾਇਸ ਤੁਸੀਂ ਮੇਕ ਸ਼ੋਰ ਕਰਿਓ ਕਿ ਤੁਸੀਂ
ਜੇ ਮੇਰੇ ਕੋਲ ਮੇਰੇ ਤਿੰਨੇ ਦੇ ਤਿੰਨੇ ਐਕਸਪੀਰੀਅੰਸ ਸਿਕਿਉਰਿਟੀ ਕਾਰਡ 'ਤੇ ਆ, ਸੋ ਵਿਚ ਇਜ਼ ਅ ਗੁੱਡ ਥਿੰਗ ਫੋਰ ਮੀ, ਕਾਇੰਡ ਆਫ ਗੁੱਡ ਇੰਪਰੈਸ਼ਨ ਪੈਂਦਾ ਉਹਨਾਂ 'ਤੇ ਜਿੱਦਾਂ ਉਹ ਮੰਗ ਰਿਹਾ 1 ਸਾਲ ਦਾ ਐਕਸਪੀਰੀਅੰਸ। ਬਟ ਤੁਸੀਂ ਜੇ ਤੁਹਾਡੇ ਕੋਲ ਕੈਨੇਡਾ ਦਾ ਕੈਨੇਡਾ ਦਾ ਐਕਸਪੀਰੀਅੰਸ ਆ ਸਿਰਫ ਕਸਟਮਰ ਸਰਵਿਸ ਦਾ, ਕਿਸੇ ਤੁਸੀਂ ਪੀਜ਼ਾ 'ਤੇ ਕੰਮ ਕੀਤਾ, ਕਿਸੇ ਟਿਮ ਹੋਟਲ 'ਤੇ ਕੰਮ ਕੀਤਾ, ਸਟਿਲ ਤੁਹਾਨੂੰ ਉਸਨੂੰ ਮੈਨਸ਼ਨ ਕਰਨਾ ਬਹੁਤ ਜ਼ਰੂਰੀ ਹੈ, ਬਿਕੋਜ਼ ਕੈਨੇਡਾ ਦੇ ਵਿੱਚ ਕਸਟਮਰ ਸਰਵਿਸ ਐਕਸਪੀਰੀਅੰਸ ਦੀ ਬਹੁਤ ਵੈਲਿਊ ਕਰਦੇ ਇਹ ਲੋਕ। ਸੋ ਜੇ ਤੁਹਾਡੇ ਕੋਲ ਸਿਕਿਉਰਿਟੀ ਦਾ ਐਕਸਪੀਰੀਅੰਸ ਨਹੀਂ ਵੀ ਹੈਗਾ, ਸਟਿਲ ਦੈਟਸ ਓਕੇ, ਤੁਸੀਂ ਕੀ ਕਰਨਾ, ਤੁਸੀਂ ਆਪਣਾ ਜੋ ਵੀ ਐਕਸਪੀਰੀਅੰਸ ਜੋ ਵੀ ਕੰਮ ਕੀਤਾ ਵਾ ਤੁਸੀਂ ਇੱਥੇ ਮੈਨਸ਼ਨ ਕਰ ਦੇਣਾ, ਚਾਹੇ ਤੁਸੀਂ 3 ਜਗ੍ਹਾ ਕੰਮ ਕੀਤਾ, 4 ਜਗ੍ਹਾ ਕੰਮ ਕੀਤਾ, ਇਹ ਤੁਹਾਨੂੰ ਆਪਸ਼ਨ ਦੇਣਗੇ, ਉਹਨਾਂ ਤੁਸੀਂ ਫਿਲ ਕਰ ਦੇਣਾ, ਉਨੀ ਤੁਹਾਡੀ ਪ੍ਰੋਫਾਈਲ ਸਟਰੋਂਗ ਹੋਊਗੀ ਕਿ ਐਟਲੀਸਟ ਤੁਸੀਂ ਕਸਟਮਰ ਸਰਵਿਸ 'ਤੇ ਕੀਤਾ ਨਾ। ਸੋ ਦੈਟਸ ਓਕੇ, ਜਸਟ ਫਿਲ ਕਰ ਦਿਓ। ਸੋ ਇੱਥੇ ਮੈਂ ਰੀਜ਼ਨ ਦੇ ਰਹੀ ਹਾਂ, ਆਈ ਗਾਟ ਜੋਬ ਵਿਦ ਹਾਇਰ ਪੇ ਰੇਟ, ਸੋ ਦੈਟਸ ਵਾਈ ਆਈ ਲੈਫਟ ਦਿਸ ਜੋਬ ਸੇਵ ਓਕੇ। ਸੋ ਇਹ ਅੱਗੇ ਆਪਾਂ ਨੂੰ ਆਪਣੀ ਰਿਕੁਆਇਰਮੈਂਟ ਪੁੱਛ ਰਹੇ ਐਜੂਕੇਸ਼ਨ ਦੀਆਂ ਕਿ ਤੁਸੀਂ ਜਸਟ ਹਾਈ ਸਕੂਲ ਐਜੂਕੇਸ਼ਨ ਮੰਗੀ ਹੋਈ ਇਹਨਾਂ ਨੇ, ਮੀਟ ਕਰਦੇ ਜੀ, ਯੈਸ। ਸੋ ਅੱਗੇ ਇਹ ਮੈਂ ਆਪਣਾ ਕਾਲਜ ਦਾ 1 ਸਾਲ ਦਾ ਸਰਟੀਫਿਕੇਟ ਪ੍ਰੋਗਰਾਮ ਕੀਤਾ ਹੋਇਆ ਵਾ, ਜਿਹਦੀ ਕਿ ਜਦੋਂ ਆਪਾਂ ਸਾਨੂੰ ਆਪਾਂ ਨੂੰ ਇੱਥੇ ਡਿਗਰੀ ਜਾਂ ਡਿਪਲੋਮਾ ਜਦੋਂ ਪੁੱਛਦੇ ਉੱਥੇ ਸਾਨੂੰ ਅਦਰ ਫਿਲ ਕਰਨਾ ਪਊਗਾ, ਕਿਉਂਕਿ ਇਹ ਆਪਸ਼ਨ ਨਹੀਂ ਦੇ ਰਿਹਾ 1 ਈਅਰ ਡਿਪਲੋਮਾ ਦਾ। ਸੋ ਮੈਂ ਜਦੋਂ ਅਦਰ ਫਿਲ ਕਰੂੰਗੀ ਫਿਰ ਆਪਾਂ ਨੂੰ ਕੋਈ ਵੀ ਇਨਫੋਰਮੇਸ਼ਨ ਦੇਣ ਦੀ ਲੋੜ ਨਹੀਂ ਹੈਗੀ, ਜਸਟ ਕਾਲਜ ਦਾ ਨਾਂ ਅਤੇ ਆਪਣੀ ਲੋਕੇਸ਼ਨ ਦੱਸ ਦਿਉ। ਸੋ ਜੇ ਤੁਸੀਂ 2 ਪ੍ਰੋਗਰਾਮ ਕੀਤੇ ਆ ਅਤੇ ਤੁਸੀਂ ਉਹਦੀ ਜਗ੍ਹਾ ਚਾਹੇ 1 ਹੀ ਦੱਸ ਦਿਉ, ਕਿਉਂਕਿ ਜੇ ਸੇਮ ਕਾਲਜ ਆ ਸੇਮ ਲੋਕੇਸ਼ਨ ਆ, ਸੋ ਉਹਨੂੰ ਵਾਰ ਵਾਰ ਫਿਲ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਸੋ ਇਸ ਕਰਕੇ ਮੈਂ ਇਹਨੂੰ ਡਿਲੀਟ ਕਰੂੰਗੀ, ਜਾਂ ਸੇਮ ਥਿੰਗ ਜੋ ਮੈਂ ਤੁਹਾਨੂੰ ਸ਼ੋ ਦੱਸਿਆ ਹੁਣੇ। ਐਂਡ ਆ ਮੇਰੇ ਸਬਸੈਕਸ਼ਨ ਸੀਗੇ ਸਟੱਡੀ ਦੇ, ਸੋ ਇਹ ਸਿਸਟਮ ਨੇ ਚੱਕ ਲਿਆ, ਬਟ ਇੱਥੇ ਇਹਨਾਂ ਦਾ ਕੋਈ ਮਤਲਬ ਨਹੀਂ ਬਣਦਾ ਕਿਉਂਕਿ ਇਹ ਸਬਸੈਕਸ਼ਨ ਆ। ਸੋ ਮੈਂ ਇਹਨਾਂ ਨੂੰ ਡਿਲੀਟ ਕਰੂੰਗੀ। ਸੋ ਇਹ ਮੈਂ ਰੈਜ਼ਿਊਮੇ ਤਿਆਰ ਕੀਤਾ ਹੋਇਆ ਇਸ ਤਰੀਕੇ ਨਾਲ ਤਾਂ ਕਿ ਉਹਨਾਂ ਨੂੰ ਸਾਰੀ ਗੱਲ ਡਿਟੇਲ 'ਚ ਮਿਲੇ। ਸੋ ਮੇਕ ਸ਼ੋਰ ਕਿ ਤੁਸੀਂ ਰੈਜ਼ਿਊਮੇ ਦੀ ਵੀਡੀਓ ਵੀ ਜ਼ਰੂਰ ਦੇਖਿਓ ਤਾਂ ਕਿ ਤੁਸੀਂ ਇੱਕ ਵੈਲ ਔਰਗਨਾਈਜ਼ ਰੈਜ਼ਿਊਮੇ ਦੇ ਨਾਲ ਅਪਲਾਈ ਕਰ ਸਕੋ। ਹੁਣ ਇੱਥੇ ਆਪਾਂ ਯੂਨੀਵਰਸਿਟੀ ਦੇ, ਮੈਂ ਗ੍ਰੈਜੂਏਟ ਹਾਂ ਯੂਨੀਵਰਸਿਟੀ ਦੇ ਵਿੱਚੋਂ, ਸੋ ਇਸ ਦੇ ਲਈ ਇੱਥੇ ਇਹ ਮੇਰੇ ਕੋਲ ਸਾਰੀ ਇਨਫੋਰਮੇਸ਼ਨ ਮੰਗ ਰਹੇ ਆ, ਸੋ ਮੈਂ ਸਾਰਾ ਫਿਲ ਕਰ ਰਹੀ ਹਾਂ। ਆਈ ਨੀਡ ਟੂ ਫਿਲ ਇੰਡੀਆ, ਬਟ ਇੰਡੀਆ ਇਹਨਾਂ ਦਾ ਦੇ ਨਹੀਂ ਰਹੇ ਇੱਥੇ, ਹੇਅਰ ਵੀ ਗੋ। ਸੋ ਇੰਡੀਆ, ਅੰਮ੍ਰਿਤਸਰ ਸਿਟੀ ਮੇਰੀ, ਅੰਮ੍ਰਿਤਸਰ ਪੰਜਾਬ। ਹੁਣ ਇੱਥੇ ਮੇਰਾ ਮੇਜਰ ਪੁੱਛ ਰਿਹਾ ਜਿਹੜਾ ਕਿ ਸੀਗਾ ਬੈਚਲਰ ਆਫ ਆਰਟਸ, ਐਂਡ ਮੇਰਾ ਸਟੈਟਸ ਕੀ ਹੈ, ਮੈਂ ਗ੍ਰੈਜੂਏਟਡ ਹਾਂ। ਸੋ ਹੇਅਰ ਜਿੱਦਾਂ ਮੈਂ ਤੁਹਾਨੂੰ ਦੱਸਿਆ ਡਿਗਰੀ ਜਾਂ ਡਿਪਲੋਮਾ ਹੋਵੇ ਫਿਰ ਇਨਫੋਰਮੇਸ਼ਨ ਪੂਰੀ ਮੰਗਦੇ ਆ, ਅਦਰਵਾਈਜ਼ 1 ਈਅਰ ਸਰਟੀਫਿਕੇਟ 'ਤੇ ਨਹੀਂ ਮੰਗਦੇ। ਸੋ ਇਹ ਤੁਹਾਡੇ ਕੋਲ ਮੈਂਡੇਟਰੀ ਲਾਇਸੈਂਸ ਹੋਣੇ ਬਹੁਤ ਜ਼ਰੂਰੀ ਆ, ਫਸਟ ਏਡ, ਸੋ ਮਿਨੀਮਮ 1 ਈਅਰ ਸਿਕਿਉਰਿਟੀ ਐਕਸਪੀਰੀਅੰਸ, ਡੋਂਟ ਬੀ ਅਫਰੇਡ ਆਫ ਇਟ, ਦੈਟਸ ਓਕੇ। ਓਕੇ, ਹੁਣ ਅੱਗੇ ਆਪਾਂ ਜੋ ਮੈਂ ਰਿਜ਼ਿਊਮੇ ਦੇ ਵਿੱਚ ਐਡ ਕੀਤੇ ਸੀਗੇ ਆਪਣੇ ਸਰਟੀਫਿਕੇਟਸ, ਹੁਣ ਇੱਥੇ ਮੇਰੇ ਕੋਲ ਉਸਦੀ ਡਿਟੇਲ ਮੰਗ ਰਹੇ ਆ। ਸੋ ਹੁਣ ਮੈਂ ਇਹਨਾਂ ਨੂੰ ਉਸਦੀ ਡਿਟੇਲ ਪ੍ਰੋਵਾਈਡ ਕਰਾਂਗੀ, ਫਸਟ ਏਡ ਐਂਡ CPR ਲੈਵਲ C ਸਰਟੀਫਿਕੇਸ਼ਨ ਦੀ ਐਡਿਟ। ਇੱਥੇ ਪੁੱਛ ਰਿਹਾ ਕਿ ਇੱਕ ਇਸ਼ੂ ਕਿਹਦੇ ਦੁਆਰਾ ਕੀਤਾ ਗਿਆ। ਸੋ ਮੋਸਟਲੀ ਜਿਹੜਾ ਫਸਟ ਏਡ ਐਂਡ CPR ਆ ਇਹ ਰੈੱਡ ਕ੍ਰੋਸ ਦੁਆਰਾ ਇਸ਼ੂ ਕੀਤਾ ਜਾਂਦਾ ਕੈਨੇਡਾ ਦੇ ਵਿੱਚ, ਬਟ ਜੇ ਤੁਸੀਂ ਆਪਣਾ ਲਾਇਸੈਂਸ ਇੱਕ ਤਰ੍ਹਾਂ ਚੈੱਕ ਕਰ ਲਿਓ ਕਿ ਤੁਹਾਡਾ ਕਿਸੇ ਹੋਰ ਵੱਲੋਂ ਨਾ ਹੋਵੇ। ਸੋ ਐਂਡ ਇਹਦੀ ਐਕਸਪਾਇਰੀ ਵੀ ਡੇਟ ਲਿਖੀ ਹੁੰਦੀ ਉੱਪਰ। ਐਂਡ ਅੱਗੇ ਆ ਗਿਆ ਆਪਣਾ ਸਮਾਰਟ ਸਰਵ, ਇਹ ਵੀ ਕਈ ਜਗ੍ਹਾ 'ਤੇ ਲੋੜ ਹੁੰਦਾ, ਜੇ ਤੁਹਾਡੇ ਕੋਲ ਹੈਗਾ ਜ਼ਰੂਰ ਮੈਨਸ਼ਨ ਕਰੋ, ਇਟਸ ਅ ਕਾਇੰਡ ਆਫ ਐਸੈਟ। ਹੁਣ ਇਹਦੇ ਵਿੱਚ ਪੁੱਛ ਰਹੇ ਆ ਕਿ ਤੁਸੀਂ ਇਹਨੂੰ ਕਿੰਨੇ ਇਸ਼ੂ ਕੀਤਾ। ਸੋ ਮੈਂ ਤੁਹਾਡੇ ਸਾਰੇ ਸਵਾਲਾਂ ਦੇ ਆਂਸਰ ਇਸ ਵੀਡੀਓ 'ਚ ਦੇਣ ਦੀ ਕੋਸ਼ਿਸ਼ ਕਰ ਰਹੀ ਹਾਂ। ਇਹਨੂੰ ਦਾ ਅਲਕੋਹਲ ਐਂਡ ਗੇਮਿੰਗ ਕਮਿਸ਼ਨ ਆਫ ਅੰਟਾਰੀਓ ਨੇ ਸਰਵ ਕੀਤਾ, ਫਿਰ ਅੱਗੇ ਇਹਦਾ ਲਾਇਸੈਂਸ ਨੰਬਰ ਅਤੇ ਐਕਸਪਾਇਰੀ ਡੇਟ ਇਹਦੀ ਜਿਹੜੀ ਆ ਉਹ ਇਹ ਵੈਲਿਡ ਹੁੰਦਾ ਵਾ, ਇਹ ਵੈਲਿਡ ਜਦੋਂ ਤੱਕ ਵੀ ਤੁਹਾਡੇ ਕੋਲ ਆ ਇਹਦੀ ਹੈਂਡ ਕਾਪੀ, ਇਹ ਹਾਰਡ ਕਾਪੀ, ਤਾਂ ਇਹ ਵੈਲਿਡ ਰਹੂਗਾ। ਸੋ ਬਟ ਮੈਂ ਕੀ ਕਹਿੰਦੇ, ਮੈਂ ਜਸਟ ਅੱਜ ਦੀ ਡੇਟ ਪਾ ਰਹੀ ਹਾਂ ਜਿਸ ਦਿਨ ਮੈਂ ਵੀਡੀਓ ਬਣਾ ਰਹੀ ਹਾਂ। ਸੋ ਤੁਸੀਂ ਟੂਡੇ ਦੀ ਡੇਟ ਫਿਲ ਕਰ ਦਿਓ ਜਦੋਂ ਤੁਸੀਂ ਐਪਲੀਕੇਸ਼ਨ ਫਿਲ ਕਰ ਰਹੇ ਹੋਏ। ਸੋ ਦੈਟਸ ਆਲ ਅਬਾਊਟ ਦਿਸ ਸਮਾਰਟ ਸਰਵ, ਸੋ ਸੇਵ ਦਾ ਇਨਫੋਰਮੇਸ਼ਨ।
ਸੇਵ ਇਟ ਯੈਸ ਸੋ ਇਹ ਇਹ ਵਿਮਸ ਸਰਟੀਫਿਕੇਸ਼ਨ ਹੈ ਵਰਕ ਪਲੇਸ ਹਜ਼ਾਰਡਸ ਮਟੀਰੀਅਲ ਇਨਫੋਰਮੇਸ਼ਨ ਸਿਸਟਮ ਇਹ ਉਦੋਂ ਮਿਲਦਾ ਵਾ ਜਦੋਂ ਆਪਾਂ ਕਿਸੇ ਫੈਕਟਰੀ ਦੇ ਵਿੱਚ ਕੰਮ ਕਰਦੇ ਹਾਂ ਜਾਂ ਕਿਸੇ ਆਪਾਂ ਵੇਅਰ ਹਾਊਸ ਦੇ ਵਿੱਚ ਕੰਮ ਕਰਦੇ ਹਾਂ ਸੋ ਉੱਥੇ ਇਹ ਸਾਡੇ ਲਈ ਮੈਂਡੇਟਰੀ ਹੁੰਦਾ ਕਿਉਂਕਿ ਉਹ ਵਰਕ ਪਲੇਸ ਦੇ ਵਿੱਚ ਕਾਫੀ ਹੈਜ਼ਰਡਸ ਹੁੰਦੇ ਆ ਸੋ ਉੱਥੇ ਆਪਣੇ ਲਈ ਬਹੁਤ ਜ਼ਰੂਰੀ ਹੈ ਅਤੇ ਜੇ ਤੁਹਾਡੇ ਕੋਲ ਹੁੰਦਾ ਹੋਵੇ ਅਤੇ ਤੁਹਾਡਾ ਐਕਸਪਾਇਰ ਨਹੀਂ ਹੋਇਆ ਤਾਂ ਤੁਹਾਨੂੰ ਇੱਥੇ ਮੈਂਸ਼ਨ ਜ਼ਰੂਰ ਕਰਨਾ ਚਾਹੀਦਾ ਕਿਉਂਕਿ ਕਾਇੰਡ ਆਫ ਐਸਟ ਹੁੰਦੇ ਜਿੰਨੇ ਵੀ ਤੁਹਾਡੇ ਲਾਇਸੈਂਸ ਆ ਉਹ ਕਾਇੰਡ ਆਫ ਐਸਟ ਹੁੰਦੇ ਆ ਤੁਸੀਂ ਮੇਰੀ ਰੈਜ਼ਿਊਮੇ ਵੀਡੀਓ 'ਚ ਦੇਖ ਸਕਦੇ ਆ ਮੈਂ ਹਰ ਚੀਜ਼ ਡਿਟੇਲ ਦੇ ਵਿੱਚ ਐਕਸਪਲੇਨ ਕੀਤੀ ਜੇ ਤੁਹਾਨੂੰ ਨਾ ਸਮਝ ਆਵੇ ਇੱਥੇ ਤਾਂ ਇਹਦੀ ਐਕਸਪਾਇਰੀ ਡੇਟ ਇਹ ਐਨੂਅਲ ਬੇਸਿਸ 'ਤੇ ਹੁੰਦਾ ਵਾ ਇਹ ਟ੍ਰੇਨਿੰਗ ਸੋ ਅਤੇ ਇਸ ਕਰਕੇ ਮੈਂ ਕੀ ਕਰ ਰਹੀ ਹਾਂ ਮੈਂ ਇੱਥੇ ਐਕਸਪਾਇਰੀ ਡੇਟ ਦੇ ਵਿੱਚ ਉਹ ਡੇਟ ਲਿਖ ਰਹੀ ਹਾਂ ਜਿਹੜੀ ਮੈਂ ਮਤਲਬ ਜਿਸ ਡੇਟ ਨੂੰ ਮੈਂ ਬਣਵਾਇਆ ਸੀਗਾ ਅਤੇ ਮੇਰਾ ਹਜੇ ਸਟਿਲ ਵੈਲਿਡ ਆ ਜਿਸ ਦਿਨ ਨੂੰ ਮੈਂ ਬਣਵਾਇਆ ਸੀਗਾ 2020 ਦੇ ਤਰੀਕ ਨੂੰ ਉਹੀ ਡੇਟ ਮੈਂ ਐਕਸਪਾਇਰੀ 'ਚ ਭਰਤੀ ਕਿਉਂਕਿ ਇਹਦੇ ਉੱਤੇ ਕੋਈ ਡੇਟ ਨਹੀਂ ਉਹ ਲਿਖੇ ਦਿੰਦੇ ਆਪਾਂ ਨੂੰ ਅਤੇ ਐਨੂਅਲ ਬੇਸਿਸ 'ਤੇ ਕਰਵਾਉਣਾ ਬਹੁਤ ਜ਼ਰੂਰੀ ਹੁੰਦਾ ਅਤੇ ਜੇ ਤੁਹਾਡਾ ਐਕਸਪਾਇਰ ਆ ਤਾਂ ਫਿਰ ਤੁਸੀਂ ਮੈਂਸ਼ਨ ਨਾ ਕਰਿਓ ਤੁਸੀਂ ਨਹੀਂ ਉਹਨੂੰ ਰੀਨਿਊ ਕਰਾਇਆ ਦੈਨ ਡੋਂਟ ਮੈਂਸ਼ਨ ਕਿਉਂਕਿ ਇਹਦੀ ਵੈਲਿਡਿਟੀ ਜਸਟ 1 ਈਅਰ ਆ ਹਿਟ ਨੈਕਸਟ ਹੁਣ ਕਹਿੰਦੇ ਆ ਕਿ ਤੁਹਾਡੇ ਕੋਲ ਵੈਲਿਡ CPR ਦਾ ਸਰਟੀਫਿਕੇਟ ਹੈ ਕਿ ਨਹੀਂ ਹੈ ਆਪਣੇ ਕੋਲ ਹੈ ਕਹਿੰਦੇ ਤੁਸੀਂ ਵੇਰੀਅਸ ਸ਼ਿਫਟ ਕਰ ਲਉਂਗੇ ਡਿਫਰੈਂਟ ਸ਼ਿਫਟ ਯੈਸ ਜ਼ਰੂਰ ਕਰਾਂਗੇ ਕੰਮ ਚਾਹੀਦਾ ਵੀ ਸਾਨੂੰ ਅਤੇ ਅੱਗੇ ਕਹਿੰਦੇ ਤੁਹਾਨੂੰ ਕਿ ਤੁਹਾਡਾ ਐਕਸਪਾਇਰ ਕਦੋਂ ਹੋ ਰਿਹਾ ਵਾ ਸਿਕਿਉਰਿਟੀ ਲਾਇਸੈਂਸ ਸੋ ਸਾਡਾ ਇੰਨੀ ਤਰੀਕ ਨੂੰ ਐਕਸਪਾਇਰ ਹੋਇਆ ਜਿਵੇਂ ਮੇਰਾ 22 ਦੇ ਵਿੱਚ ਹੋ ਰਿਹਾ ਵਾ ਤਾਂ ਜਸਟ ਲਾਇਸੈਂਸ ਦੇ ਤੋਂ ਐਕਸਪਾਇਰੀ ਡੇਟ ਦੇਖ ਲੈਣੀ ਇਹਦੇ 'ਤੇ ਫਿਲ ਕਰ ਦੇਣੀ ਆ ਫਿਰ ਕਿਉਂ ਇਹ ਪੁੱਛ ਰਿਹਾ ਐਕਸਪਾਇਰ ਕਿਉਂ ਹੋ ਰਿਹਾ ਮੇ ਬੀ ਸਿਸਟਮ ਦੀ ਗਲਿਚ ਆ ਜਿਸ ਕਰਕੇ 2 ਵਾਰ ਇੱਕ ਕੁਸ਼ਚਨ ਪੁੱਛ ਰਿਹਾ ਸੋ ਇਸ ਔਖੇ ਮੈਂ ਸੇਮ ਡੇਟ ਉੱਪਰ ਹੁਣ ਅਗਲਾ ਕੁਸ਼ਚਨ ਇਹਨਾਂ ਦਾ ਇਹ ਆ ਕਿ ਤੁਸੀਂ ਕਰੰਟਲੀ ਕੰਮ ਕਰ ਰਹੇ ਜੇ ਪਲਾਡਿਨ ਸਿਕਿਉਰਿਟੀ 'ਚ ਮੈਂ ਐਜ਼ ਆ ਫਰੈਸ਼ਰ ਅਪਲਾਈ ਕਰੂੰਗੀ ਸੋ ਮੈਂ ਨਹੀਂ ਕਰ ਰਹੀ ਮੈਂ ਇਹਨਾਂ ਨੂੰ ਕਹਿ ਰਹੀ ਹਾਂ ਅੱਗੇ ਇਹ ਪੁੱਛਦੇ ਆ ਕਿ ਤੁਸੀਂ ਏਰੀਏ ਦੇ ਵਿੱਚ ਕੰਮ ਕਰ ਲਉਂਗੇ ਮਾਰਕਮ ਸਕਾਰਬਰੋ ਯੈਸ ਜੇ ਤੁਹਾਡੇ ਕੋਲ ਟਰਾਂਸਪੋਰਟ ਦਾ ਇੰਤਜ਼ਾਮ ਹੈਗਾ ਤਾਂ ਯੈਸ ਹੁਣ ਇਸ ਤੋਂ ਅੱਗੇ ਜਸਟ ਥੋੜ੍ਹੀ ਜਿਹੀ ਹੋਰ ਇਨਫੋਰਮੇਸ਼ਨ ਸੋਰੀ ਇਹ ਕਾਫੀ ਲੌਂਗ ਪਿਆ ਬਟ ਤੁਹਾਨੂੰ ਸਾਰਾ ਕੁਛ ਦੱਸਣ ਲਈ ਸਾਰਾ ਇੱਦਾਂ ਕਰਨਾ ਪਿਆ ਸੋ ਐਲੀਜੀਬਲ ਟੂ ਵਰਕ ਇਨ ਕੈਨੇਡਾ ਯੈਸ ਹੈਵ ਯੂ ਐਵਰ ਬੀਨ ਕਨਵਿਕਟਿਡ ਆਫ ਅ ਕ੍ਰਾਈਮ ਨੋ ਪਿੱਕ ਨੋ ਫੋਰ ਦੈਟ ਹਿਟ ਨੈਕਸਟ ਸੋ ਇੱਥੇ ਜੋ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੈਵ ਯੂ ਐਵਰ ਬੀਨ ਟਰਮੀਨੇਟਡ ਔਰ ਫੋਰਸਡ ਟੂ ਰਿਜ਼ਾਈਨ ਫਰੋਮ ਐਨੀ ਇੰਪਲੋਇਰ ਨੋ ਨੈਵਰ ਇਹ ਇਹਨਾਂ ਲਈ ਬਹੁਤ ਜ਼ਰੂਰੀ ਹੈ ਕਿਉਂਕਿ ਇਹਨਾਂ ਨੂੰ ਇਹ ਹੁੰਦਾ ਵਾ ਕਿ ਜੇਕਰ ਕਿਸੇ ਨੂੰ ਕੱਢਿਆ ਗਿਆ ਤਾਂ ਮੇ ਬੀ ਉਹਦਾ ਕਰੈਕਟਰ ਉਹਦਾ ਵਰਕਿੰਗ ਵਰਕ ਐਥਿਕਸ ਨਹੀਂ ਸਹੀ ਹੈਗੀ ਸੋ ਡੋਂਟ ਡੂ ਦੈਟ ਸੋ ਜਸਟ ਡਿਡ ਯੂ ਕੰਪਲੀਟ ਦਿਸ ਐਪਲੀਕੇਸ਼ਨ ਯੂਅਰ ਸੈਲਫ ਯੈਸ ਹਿਟ ਨੈਕਸਟ ਸੋ ਇੱਥੇ ਆਪਣੇ ਕੋਲ ਸਾਰੇ ਸਟੇਟਮੈਂਟ ਦੇ ਬਾਅਦ ਇਹ ਸਾਰਾ ਰੀਡ ਕਰ ਲਿਓ ਗੋ ਥਰੂ ਹੋ ਜਾਣਾ ਦੈਨ ਉਹ ਕਹਿੰਦੇ ਕਿ ਤੁਸੀਂ ਸਾਈਨ ਤੁਹਾਡੇ ਦੁਆਰਾ ਕੀਤੇ ਗਏ ਯੈਸ ਇਹ ਇਲੈਕਟ੍ਰੋਨਿਕ ਸਿਗਨੇਚਰ ਹੈ ਗਾਈਸ ਯੈਸ ਹਿਟ ਨੈਕਸਟ ਸੋ ਦੈਟਸ ਆਲ ਗਾਈਸ ਦੈਟਸ ਆਲ ਅਬਾਊਟ ਵੀਡੀਓ ਆਈ ਗੈਸ ਤੁਸੀਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ ਥੈਂਕ ਯੂ ਸੋ ਮੱਚ ਆਈ ਹੋਪ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ ਐਂਡ ਜੇ ਤੁਹਾਨੂੰ ਵੀਡੀਓ ਸੱਚੀ ਵਧੀਆ ਲੱਗੀ ਹੈ ਸੋ ਪਲੀਜ਼ ਇਸ ਵੀਡੀਓ ਨੂੰ ਲਾਈਕ ਕਰ ਦਿਓ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਬਿਕਾਜ਼ ਇਹੀ ਥਿੰਗਸ ਹੈ ਜੋ ਮੈਨੂੰ ਮੋਟੀਵੇਟ ਕਰਦੀਆਂ ਤੁਹਾਡੇ ਵਾਸਤੇ ਹੋਰ ਕੰਟੈਂਟ ਲਿਆਉਣ ਲਈ ਸੋ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਉਦੋਂ ਤੱਕ ਸਤਿ ਸ਼੍ਰੀ ਅਕਾਲ